जी दोस्तों, जी शान अली टूरिस्ट एंड टूर चैनल की तरफों अज एक नवे टॉपिक के नाल हाजिर हाँ। तुसी जिस तरह के थंबनेल पढ़ लिया होना कि ये यूरोप का सफर आ जा डेथ ट्रैप आ। डेथ ट्रैप तो मैं मूवी याद आ जाती 1995 के आई सी क्रिस्टोफर रीव की डेथ ट्रैप मूवी देखना जरूर। अच्छा, वीडियो शुरू करने तो पहला मेरी थोड़े एक रिक्वेस्ट है कि मेरे चैनल में सबसक्राइब करो, लाइक शेयर का कमेंट करना, बैल आइकन प्रेस करो अगर मेरी वीडियो पसंद आए तो। जी असं अपने टॉपिक की तरफ आ चलते हाँ। तुसी देखे हो ना, लास्ट वीक पाकिस्तान दे विच एक सानिया होया कि उत्थे कुछ बंदे डंकी ला रहे सी। लफज सही डंकी नहीं है, डोंकी आ। जिहड़े ब्रिटिश या आयरिश है ना, वह डोंकी कहिंदे। डोंकी तुहानू पता होना गधे नू कहिंदे आ, खोते नू। वो ला रहे सी लीबिया तो इटली नूं, ते जहाज खराब हो गया या वल्लाह वालम की मसला बनया, बंदे ड्राउंड हो गए, डूब के मर गए। उहदी मैं तुहानूं एक एंड दे उत्ते, मेरी वीडियो दी एंड दे उत्ते ना, मैं तुहानूं एक ऑडियो दिखा भेजदा वा। तुसीं उह चैक करना कि ऑडियो दे विच उह बंदा की कहिंदा वा, दो ऑडियो दा ते तुसीं चैक करना। अच्छा, पहला तो मेरे दोस्तों, मेरे थोड़े अगे रिक्वेस्ट हैगी आ कि आ डोंकी वाले चक्कर डंकी वाले चक्कर ना पाओ। पाकिस्तान दे विच ये बहुत ज़्यादा रुझान आ, मुंडे करते कुछ नहीं, यंगस्टर जिहड़े आ वो आसान समझते आ कि असी किसी तरह यूरोप चले जाइए तो पैसे साढ़े को आ जाएंगे, फेम आ जाएगी, गड्डियां, बैंक बैलेंस, इस इदां दी कोई गल नहीं। जिहड़े बंदे यूरोप दे विच आ या जिहड़े इस तरह जांदे आ, तुसीं उहनां नूं पुछ के देखो। अच्छा चलो, खैर इस गल दे उत्ते असीं बाद चों आउंदे आ। मैं तुहानूं पहलां दसदा कि तुसीं अगर यूरोप आना चाहते हैं ना, तुसीं पढ़े लिखे नहीं है। ये मेरे उहनां भाइयां लई आ जिहड़े पढ़े लिखे ज़्यादा नहीं आ या बिल्कुल ही नहीं पढ़े लिखे, लेकिन शौक रखदे बाहर दा। उहनां नूं मैं सुजैसट ये करूँगा कि पाकिस्तान दे विच ना उह सब तो पहले अपनी बैंक स्टेटमेंट बना ग्रैजुअली, जिस तरह मैं पहला भी अपने वीलॉग्स के दसिया, बैंक स्टेटमेंट बना तो चैंबर ऑफ कामर्स का वो मैंबरशिप प्लान कार्ड अप्लाई कर जरूरी आ। फिर अगर कंपनी उन्होंने रजिस्टर्ड आ पाकिस्तान दे विच, वैल एंड गुड आ। अगर नहीं रजिस्टर्ड तो कंपनी रजिस्टर्ड कर लैन। अगर वह जॉब करते तो उहदियां पे स्लिप्स चाहिए, लेकिन पे स्लिप्स इस तरह होनी चाहिए आ कि पे थोड़ी हाई होनी चाहिए आ, लाइक से 70-80 हज़ार रूपीज जिहड़े मंथली उहदे बैंक दे विच शो होण। ते उह टर्की दा वीज़ा अप्लाई कर लैन। मैं टर्की का ही क्यों किया थानू दस दे, इतने बाकी के भी बलॉगर जो भी टर्की का वीज़ा किस तरह हासिल किया जाता, तुम आप अप्लाई करो। 25-26 हज़ार के वीज़ा वो फीस इतनी आ, लग जाता वीज़ा वह ईजी। उत्थे जाके अगर तुम केबलक बनानी आ, दो तरह के अगर थानू कोई वर्क परमिट दे दिता उत्थे कोई अदारा, तो थानू केबलक लग जाएगी कि बंदा इतने वर्क कर रहा वा, विजिटर नूं दे दिंदे आ। ते दूसरा हुंदा वा कि तुसीं जाके अपनी कंपनी रजिस्टर करवाओ, उहदे उत्ते तकरीबन 200 तो लगदा $350 तक पैसे लग जांदे आ। किबलक तुहानूं लभ जांदी आ अराउंड 1 ईयर दी। 1 ईयर दे विच तुसीं देखो भी किस तरह की सिलसिला वा उत्थे, या उत्थे जाके कंपनी रजिस्टर करा लो। प्रूफ ऑफ एड्रैस चाहिए वा, टेनेंसी एग्रीमेंट जिन्होंने कहते हैं, तो प्रूफ ऑफ एड्रैस, बैंक स्टेटमेंट, ये तुम अगर कर लो, कंपनी रजिस्टर्ड करवा लो, तो थानू केबलक वो उत्ते भी लग जाएगी एज अ बिजनेसमैन। अच्छा, वो मैं थोड़ा टर्की का इस करके दसिया कि उतों एक कंट्री आ माउंटनेग्रो, माउंटीनेग्रो भी कहते हैं, माउंटनेग्रो कंट्री आ यूरोप दे विच आ, यूनियन दे विच, उत्थे चलता भी यूरो आ। उहदा वीज़ा बहुत ईजी लग जाता उत्थों, मैं गारंटी ना कहना, अगर थोड़ा बहुत बंदा फेस कर सकता ना एम्बेसी नूं
ਵੀਜ਼ਾ ਲੱਭ ਜਾਂਦਾ ਡੰਕੀ ਨਾਲੋਂ ਕਰੋੜ ਦਰਜੇ ਬਿਹਤਰ ਆ, ਜਾਣ ਦਾ ਖਤਰਾ ਨਹੀਂ ਗਾ ਇੱਕ ਚੀਜ਼। ਅਤੇ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਤੁਹਾਨੂੰ ਅਗਰ ਜ਼ੁਬਾਨ ਨਹੀਂ ਵੀ ਨਾ ਆਉਂਦੀ, ਤੁਸੀਂ ਇੰਟਰਪ੍ਰੇਟਰ ਲੈ ਕੇ ਚਲੇ ਜਾਓ, ਅੰਬੈਸੀ ਦੇ ਵਿੱਚ ਮਾਇਨ ਨਹੀਂ ਕਰਦੇ। ਇਹ ਐਵੇਂ ਤੁਸੀਂ ਨਾ ਬਣਾਇਆ ਵਾ ਇੱਕ, ਓਕੇ ਪਤਾ ਨਹੀਂ ਸਾਨੂੰ ਕੀ ਕਹਿਣਗੇ, ਸਾਨੂੰ ਜ਼ੁਬਾਨ ਨਹੀਂ ਆਉਂਦੀ, ਇੰਗਲਿਸ਼ ਲੈਂਗੁਏਜ ਨਹੀਂ ਆਉਂਦੀ, ਡਜ਼ਨਟ ਮੈਟਰ, ਤੁਸੀਂ ਇੰਟਰਪ੍ਰੇਟਰ ਲੈ ਕੇ ਜਾਓ, ਉਹਦੀ ਥੋੜ੍ਹੀ ਜਿਹੀ ਫੀਸ ਹੁੰਦੀ ਆ, ਜਾ ਕੇ ਵੀਜ਼ਾ ਅਪਲਾਈ ਕਰੋ, ਅਤੇ ਤੁਹਾਨੂੰ ਵੀਜ਼ਾ ਟਰਕੀ 'ਚੋਂ ਲੱਭ ਜਾਏਗਾ ਬਨਿਸਬਤ ਪਾਕਿਸਤਾਨ ਨਾਲੋਂ। ਮਾਊਂਟਨੈਗਰੋ ਯੂਰਪ ਦੇ ਵਿੱਚ ਆ, ਯੂਰੋ ਚੱਲਦਾ ਉੱਥੇ, ਤੁਸੀਂ ਉੱਥੇ ਚਲੇ ਗਏ ਅਤੇ ਸਮਝ ਲਓ ਤੁਸੀਂ ਯੂਰਪ 'ਚ ਆ ਗਏ। ਉੱਥੇ ਕੰਪਨੀ ਵੀ ਬਣਦੀ ਹੈ, $350-400 ਲੱਗਦੇ ਆ ਤੁਹਾਨੂੰ ਨਾ, ਉਹਦੇ ਉੱਤੇ ਟੈਂਪਰੇਰੀ ਰੈਜੀਡੈਂਸੀ ਦੇ ਦਿੰਦੇ ਆ ਮਾਊਂਟਨੈਗਰੋ ਦੇ ਵਿੱਚ। ਅਤੇ ਉਹਦੇ ਵਾਸਤੇ ਖੁਦਾ ਦਾ ਹੀ ਵਾਸਤਾ ਟੰਕੀ ਨਾ ਲਾਓ, ਤੁਸੀਂ ਡਾਇਰੈਕਟ ਆਓ ਜਹਾਜ਼ 'ਚ ਬਹਿ ਕੇ, ਲੀਗਲ ਆਓ, ਆ ਡੋਂਕੀ ਚੱਕਰਾਂ 'ਚ ਨਾ ਪਾਓ। ਅੱਛਾ, ਟਰਕੀ ਦੇ ਵਿੱਚ ਇੱਕ ਚੀਜ਼ ਮੈਂ ਤੁਹਾਨੂੰ ਦੱਸਣਾ ਪਿਆ ਕਿ ਤੁਸੀਂ ਮੁਹਤਾਤ ਰਹਿਣਾ, ਅਗਰ ਕੋਈ ਤੁਹਾਨੂੰ ਜਾਣਦਾ ਅਜ਼ੀਜ਼ ਆ, ਰਿਸ਼ਤੇਦਾਰ ਆ, ਕੋਈ ਦੋਸਤ ਆ, ਉਹਨਾਂ ਦੇ ਕੋਲ ਜਾਓ, ਤੁਸੀਂ ਸੇਫ ਹੋ। ਕੰਟਰੀ ਬਹੁਤ ਬਿਹਤਰੀਨ ਆ, ਮੈਂ ਉੱਥੇ ਬੜੀ ਦਫ਼ਾ ਬਾਹਰ ਵਿਜ਼ਿਟ ਕੀਤਾ, ਮੈਨੂੰ ਬੜਾ ਪਸੰਦ ਆਇਆ। ਥੋੜ੍ਹਾ ਐਕਸਪੈਂਸਿਵ ਆ, ਅਗਰ ਤੁਸੀਂ ਕੰਪੇਅਰ ਕਰੋ ਨਾ ਬਾਕੀ ਉਹਦੇ ਜਿਹੜੇ ਸਿਟੀਜ਼ ਆ, ਜਿੱਦਾਂ ਅੰਕਰਾ ਵਾ, ਅਜਮੇਰ ਆ, ਜਾਂ ਹੋਰ ਉਹਦੇ ਗਿਰਦੋਨਵਾ ਵਾ ਏਰੀਆ, ਉਹਦੇ ਨਾਲੋਂ ਥੋੜ੍ਹਾ ਐਕਸਪੈਂਸਿਵ ਆ ਅਤੇ ਬੜਾ ਖੂਬਸੂਰਤ ਆ, ਟੂਰਿਸਟ ਅਟਰੈਕਸ਼ਨ ਬੜੀ ਆ, ਫਿਰੋ ਘੁੰਮੋ ਫਿਰੋ। ਅੱਛਾ, ਅਹਤਿਆਤ ਮੈਂ ਜਿਹੜੀ ਤੁਹਾਨੂੰ ਦੱਸਦਾ ਪਿਆ ਸੀਗਾ, ਕਿਸੇ ਅਣਜਾਣ ਬੰਦੇ ਦੇ ਘਰ ਨਹੀਂ ਜਾਣਾ, ਉਹਨੂੰ ਉੱਥੇ ਕਹਿੰਦੇ ਆ ਸੇਫ ਲਾ ਲੈਂਦੇ ਆ, ਤੁਹਾਨੂੰ ਕਿਡਨੈਪ ਕਰ ਲੈਂਦੇ ਆ ਸਿੱਧੇ ਲਫ਼ਜ਼ਾਂ 'ਚ, ਅਤੇ ਕਿਸੇ ਦੇ ਘਰ ਨਹੀਂ ਜਾਣਾ, ਆਪਣੇ ਕੰਮ ਨਾਲ ਕੰਮ ਰੱਖੋ, ਕੰਮ 'ਤੇ ਜਾਓ, ਕੰਮ ਤੋਂ ਆਓ। ਇੱਕ ਅਜਨਬੀ ਕੰਟਰੀ, ਕੋਈ ਵੀ ਕੰਟਰੀ ਹੋਵੇ, ਤੁਸੀਂ ਕਿਸੇ 'ਤੇ ਟਰੱਸਟ ਨਹੀਂ ਕਰ ਸਕਦੇ, ਠੀਕ ਆ, ਅਤੇ ਉਹ ਤੁਹਾਨੂੰ ਅੰਦਰ ਬੁਲਾ ਕੇ ਖਾਣ ਪੀ ਕੇ, ਤੁਸੀਂ ਸਾਡੇ ਯਾਰ ਹੋ ਫਲਾਨਾ ਵਾ, ਇਹ ਮੋਸਟਲੀ ਪਾਕਿਸਤਾਨੀ ਲੋਕ ਉੱਥੇ ਕਰਦੇ ਆ। ਅਹਿਤਿਆਤ ਨਾਲ ਰਹਿਣਾ ਤੁਸੀਂ ਨਾ, ਆਪ ਇੱਕ ਮੈਂ ਤੁਹਾਨੂੰ ਰਿਕਾਰਡਿੰਗ ਭੇਜਦਾ ਵਾਂ ਮੇਰੇ ਭਾਈ ਦੀ ਆ, ਅਤੇ ਮੈਨੂੰ ਖੈਰ ਮੇਰੇ ਭਾਈ ਨੇ ਨਹੀਂ, ਇਸ ਤੋਂ ਇਲਾਵਾ ਮੈਨੂੰ ਕਈ ਦੋਸਤ ਅਹਿਬਾਬ ਜਿਹੜੇ ਉੱਥੇ ਟਰਕੀ ਦੇ ਵਿੱਚ ਸੈਟਲਡ ਆ, ਉਹਨਾਂ ਨੇ ਮੈਨੂੰ ਦੱਸਿਆ, ਅਤੇ ਤੁਸੀਂ ਅਗਰ ਆ ਮੇਰੀ ਇਹ ਸੁਣਿਓ ਰਿਕਾਰਡਿੰਗ, ਅਤੇ ਰਿਕਾਰਡਿੰਗ ਸੁਣਨ ਤੋਂ ਪਹਿਲਾਂ ਪਲੀਜ਼ ਅਗਰ ਤੁਸੀਂ ਮੇਰੀ ਵੀਡੀਓ ਇੱਥੇ ਤੱਕ ਦੇਖ ਲਈ ਆ, ਇਹਨੂੰ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰਨਾ, ਅਤੇ ਦੁਆਵਾਂ 'ਚ ਯਾਦ ਰੱਖਣਾ, ਰਿਕਾਰਡਿੰਗ ਸੁਣ ਲਓ। ਗੁਡ ਲੋਕ, ਹਾਂਜੀ, ਉਹ ਸੇਫ ਇਸ ਤਰ੍ਹਾਂ ਲਾਂਦੇ ਆ ਕਿ ਪਹਿਲਾਂ ਬੰਦੇ ਦੇ ਨਾਲ ਸਲਾਮ ਦੁਆ ਵਧਾ ਲੈਂਦੇ ਆ, ਅਜਨਬੀ ਕਿਸੇ ਬੰਦੇ ਦੇ ਨਾਲ ਹੋਵੇ ਪਾਕਿਸਤਾਨੀ, ਉਹ ਵੀ ਤੇ ਉਹ ਵੀ ਪਾਕਿਸਤਾਨੀ ਹੈ ਡੈਫੀਨੇਟਲੀ। ਉਸ ਤੋਂ ਬਾਅਦ ਉਹ ਸਲਾਮ ਦੁਆ ਵਧਾ ਕੇ ਬਾਹਰ ਹੀ ਉਹਨਾਂ ਨੇ ਨਾ ਮਿਲਣਾ ਮੁਲਣਾ, ਚਾਏ ਸ਼ਾਏ ਪੀਣੀ, ਉਹਨੂੰ ਫੋਨ ਕਰਕੇ ਸਪੈਸ਼ਲ ਬੁਲਾਉਣਾ ਵੀ ਉਹਨੂੰ ਕਿ ਆ ਜਾਓ ਤੁਹਾਨੂੰ ਚਾਏ ਪਿਆਈਏ ਤੇ ਮੈਂ ਤੁਹਾਡੇ ਕੋਲੇ ਹੀ ਆ। ਤੇ ਜਦੋਂ ਟਾਈਮ ਥੋੜ੍ਹਾ ਜਿਹਾ ਗੁਜ਼ਰ ਜਾਣਾ ਨਾ, ਉਹਨਾਂ ਨੇ ਕਹਿਣਾ ਕਿ ਇਹ ਬੰਦਾ ਪੱਕਾ ਹੋ ਗਿਆ, ਉਹਨੂੰ ਬੁਲਾ ਲੈਣਾ ਘਰ ਦਾਵਤ ਦੇ ਉੱਤੇ ਕਿ ਆ ਜਾਓ ਯਾਰ ਅੱਜ ਨਾ ਰੋਟੀ ਬਣਾਈ ਆ ਤੇ ਤੁਹਾਨੂੰ ਦਾਵਤ ਆ ਪਾਈ, ਇਸ ਦਿਨ ਮੈਨੂੰ ਵੀ ਛੁੱਟੀ ਆ ਤੇ ਤੁਸੀਂ ਵੀ ਆ ਜਾਣਾ। ਉਹ ਕਹਿੰਦਾ, ਉਹ ਬੰਦਾ ਕਹਿੰਦਾ ਚਲੋ ਠੀਕ ਆ ਯਾਰ, ਮੈਨੂੰ ਵੀ ਛੁੱਟੀ ਆ, ਤੈਨੂੰ ਵੀ ਛੁੱਟੀ ਆ, ਕੋਈ ਗੱਲ ਨਹੀਂ ਮੈਂ ਮਿਲ ਲਾਂਗਾ। ਤੇ ਜਦੋਂ ਬੰਦਾ ਜਾਂਦਾ ਵਾ, ਉਹ ਅੰਦਰ ਐਂਟਰ ਹੋਣ ਦੀ ਦੇਰ ਆ ਬਸ, ਜਦੋਂ ਦਰਵਾਜ਼ਾ ਲੱਗ ਗਿਆ ਚਾਬੀਆਂ ਉਹਨਾਂ ਦੇ ਕੋਲੇ ਆ, ਅੰਦਰੋਂ ਤੇ ਖੁੱਲ ਸਕਦਾ, ਅੰਦਰੋਂ ਉਹਨਾਂ ਨੇ ਮਤਲਬ ਖੁੱਲਣ ਨਹੀਂ ਦੇਣਾ। ਜਦੋਂ ਉਹਨਾਂ ਨੇ ਕਮਰੇ ਦੇ ਵਿੱਚ ਵਾੜ ਲਿਆ, ਉਹ ਫਲੈਟ ਹੈਗੇ ਆ 4-4 ਮੰਜ਼ਲੇ, 5-5 ਮੰਜ਼ਲੇ, ਉਹ ਅਖੀਰ ਦੇ ਉੱਤੇ ਲੈ ਕੇ ਤੇ ਕੁੰਡੀ ਲਾ ਦੇਣੀ ਉਹਨਾਂ ਨੇ, ਤਾਲਾ ਲਾ ਦੇਣਾ। ਉਹਨਾਂ ਨੇ ਕਹਿਣਾ ਪਿੱਛੇ ਫੋਨ ਕਰੋ, ਫੋਨ ਕਰਕੇ 20 ਲੱਖ ਰੁਪਇਆ, 30 ਲੱਖ ਰੁਪਇਆ, ਜਿੰਨਾ ਉਹਨਾਂ ਦਾ ਦਿਲ ਕਰੇ ਉਨਾ ਹੀ, 20-30 ਲੱਖ ਰੁਪਇਆ ਤਾਂ ਉਹਨਾਂ ਨੇ ਮੰਗਣਾ ਹੀ ਮੰਗਣਾ ਕਿ ਪਿੱਛੋਂ ਪੈਸੇ ਮੰਗਾ। ਉਹ ਬੰਦਾ ਕਹਿੰਦਾ ਕਿ ਯਾਰ ਮੇਰੇ ਤਾਂ ਪਿਛਲੇ ਆਪੇ ਬਹੁਤ ਮਾੜੇ ਆ, ਮੈਂ ਤਾਂ ਅੱਗੇ ਮੰਗ ਮੁੰਗ ਕੇ ਪੈਸੇ ਇੱਥੇ ਪਹੁੰਚਿਆ ਬਾਹਰ, ਤੇ ਉਹਨੂੰ ਫਿਰ ਮਾਰਦੇ ਆ, ਗਰਮ ਇਸਤਰੀਆਂ ਲਾਉਂਦੇ ਉਹਦੇ ਜਿਸਮ ਦੇ ਉੱਤੇ ਤੇ ਬਹੁਤ ਬੁਰਾ ਹਾਲ ਕਰਦੇ ਆ। ਆ ਉਹ ਸੇਫ ਲੱਗ ਜਾਂਦੀ, ਉਹ ਕਿਡਨੈਪ ਕਰ ਲੈਂਦੇ ਆ, ਸੇਫ ਲੱਗ ਗਈ ਬਸ, ਉਹ ਪੈਸੇ ਦੇ ਕੇ ਤੁਸੀਂ ਬਾਹਰ ਆਉਣਾ ਵਾ, ਉਦਾਂ ਨਹੀਂ ਤੁਸੀਂ ਫਿਰ ਆ ਸਕਦੇ।